ਹਰਪ੍ਰੀਤ ਸਿੰਘ ਸ਼ੋਅ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਕਰਦਾ ਹਾਂ ਹਾਰਦਿਕ ਸਵਾਗਤ। ਅੱਜ ਦੇ ਸੈਗਮੈਂਟ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਾਵਾਂਗੇ ਨਿਮੀ ਚੌਹਾਨ ਨਾਲ, ਜਿਹੜੇ ਕਿ ਇੱਕ ਸੋਸ਼ਲ ਵਰਕਰ ਨੇ, ਤੇ ਸਾਡਾ ਫੋਕਸ ਰਹੇਗਾ ਉਹਨਾਂ ਇਸ਼ੂਜ਼ ਉੱਤੇ ਜਿਹੜੇ ਕਿ ਅੱਜ ਸਾਡੀ ਕਮਿਊਨਿਟੀ ਫੇਸ ਕਰ ਰਹੀ ਹੈ। ਵੈਲ ਐਕਚੁਅਲੀ ਇਹ ਮੁੱਦੇ ਜਿਹੜੇ ਨੇ ਬੜੇ ਲੰਮੇ ਸਮੇਂ ਤੋਂ ਕਮਿਊਨਿਟੀ ਵਿੱਚ ਪ੍ਰੈਵਲੈਂਟ ਨੇ, ਪਰ ਅਸੀਂ ਅਜੇ ਵੀ ਸੰਕੋਚ ਕਰਦੇ ਹਾਂ ਇਹਨਾਂ ਦੇ ਉੱਤੇ ਡਿਸਕਸ਼ਨ ਕਰਨ ਨੂੰ। ਸੈਕਸ਼ੂਅਲ ਅਸੌਲਟ, ਡੋਮੈਸਟਿਕ ਵਾਇਲੈਂਸ, ਇਹ ਚੀਜ਼ਾਂ ਕਾਫੀ ਗੰਭੀਰ ਰੂਪ ਅਖਤਿਆਰ ਕਰ ਚੁੱਕੀਆਂ ਨੇ। ਖਾਸ ਤੌਰ 'ਤੇ ਇਹ ਨਹੀਂ ਕਿ ਸਿਰਫ ਆਪਣੇ ਭਾਈਚਾਰੇ ਵਿੱਚ ਇਹ ਚੀਜ਼ਾਂ ਪ੍ਰੈਵਲੈਂਟ ਨੇ, ਮੇਨ ਸਟਰੀਮ ਵਿੱਚ ਵੀ ਇਹ ਚੀਜ਼ਾਂ ਹਨ, ਲੇਕਿਨ ਕਿਸ ਤਰੀਕੇ ਨਾਲ ਇਹਨਾਂ ਨੂੰ ਨਜਿੱਠਣ ਦੀ ਲੋੜ ਹੈ ਸਾਡੀ ਕਮਿਊਨਿਟੀ ਦੇ ਵਿੱਚ, ਔਰ ਇਸ ਦੇ ਉੱਤੇ ਫੋਕਸ ਕਰਕੇ ਅੱਜ ਗੱਲਬਾਤ ਕਰਦੇ ਹਾਂ ਨਿਮੀ ਚੌਹਾਨ ਨਾਲ। ਨਿਮੀ ਜੀ, ਆਇਆਂ ਨੂੰ ਵੈਲਕਮ। ਥੈਂਕ ਯੂ। ਤੁਹਾਨੂੰ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ 15-20 ਸਾਲ ਇਸ ਫੀਲਡ ਵਿੱਚ ਰਹਿ ਕੇ ਕੰਮ ਕੀਤਾ, ਅਤੇ ਤੁਸੀਂ ਜੋ ਓਬਜ਼ਰਵ ਕੀਤਾ, ਅੱਜ ਕੈਨੇਡਾ ਭਰ ਵਿੱਚ ਜਾਂ ਦੁਨੀਆ ਭਰ ਵਿੱਚ ਮੈਂ ਕਹਾਂ ਇਹ ਗੱਲ ਸਾਹਮਣੇ ਆ ਰਹੀ ਹੈ, ਜਿਸ ਦੇਖ ਰਹੇ ਮੀਡੀਆ ਵਿੱਚ, ਭਾਵੇਂ ਉਹ ਹਾਲੀਵੁੱਡ ਦੀਆਂ ਹਸਤੀਆਂ ਨੇ ਜਾਂ ਪੋਲੀਟੀਸ਼ੀਅਨਸ ਨੇ ਜਾਂ ਈਵਨ ਡਾਕਟਰਸ ਨੇ, ਉਹਨਾਂ ਦੇ ਉੱਤੇ ਦੋਸ਼ ਲੱਗ ਰਹੇ ਨੇ, ਸੈਕਸ਼ੂਅਲ ਅਸੌਲਟ ਦੇ ਦੋਸ਼ ਲੱਗ ਰਹੇ ਹੈਗੇ ਨੇ। ਵੈਨ ਵੀ ਫੋਕਸ ਇਨ ਔਨ ਆਰ ਕਮਿਊਨਿਟੀ, ਜਦੋਂ ਅਸੀਂ ਆਪਣੀ ਭਾਈਚਾਰੇ ਦੀ ਗੱਲ ਕਰਦੇ ਹਾਂ, ਤੁਸੀਂ ਕਿਉਂਕਿ ਬੜੀ ਕਲੋਜ਼ਲੀ ਕੰਮ ਕੀਤਾ, ਦੇਖਿਆ, ਵੇਅਰ ਡੂ ਯੂ ਸਟੈਂਡ, ਕੀ ਇਸ਼ੂਜ਼ ਹੈਗੇ ਨੇ? ਭਾਜੀ, ਜਿੱਥੇ ਮੇਰਾ ਖਿਆਲ ਹੈ, ਵੀ ਡੋਂਟ ਐਕਚੁਅਲੀ ਹੈਵ ਅ ਸਟੈਂਸ। ਅਸੀਂ ਕੋਈ ਸਟੈਂਡ ਲਿਆ ਨਹੀਂ, ਕੋਈ ਮੋਰੇ ਨਹੀਂ ਆਇਆ, ਕੋਈ ਖੜਾ ਨਹੀਂ ਹੋਇਆ। ਨੋ ਵਨ ਹੈਜ਼ ਸੈਡ ਪੇ ਦਿਸ ਇਜ਼ ਅ ਪ੍ਰੋਬਲਮ ਇਨ ਆਰ ਕਮਿਊਨਿਟੀ। No one actually wants to talk about it. And I understand that it is a hard topic to talk about. It's not easy. Stigma hai, there's so many emotions attached to this issue as well. But there's no survivor, there's no advocate, koi hai nahi. Even I see Hollywood ch dekhte hain, and stars khade hoye hain to support. Sade cho koi nahi hoya. There's so many singers and actors sade, but tusi ye nahi keh sakte that no one has been impacted. Right. Even if it's not directly them, koi family member ja friend, koi na koi at least has been impacted. So sadi community sanu khada hona chahiye. We haven't. It is a huge problem. Huge problem ਹੈਗੀ ਆ ਪੂਰੇ society 'ਚ, but ਸਾਡੀ community 'ਚ it is a problem. ਤੁਸੀਂ 4 ਬੰਦੇ ਖੜੇ ਹੋ ਗਏ ਇੱਕ room 'ਚ, at least probably one of them has been sexually abused, male or female. The percentages are so high in 1 in every 3 girls, 1 in every 5 boys. Okay. ਉਹ ਹੈਗੇ ਜਨਰਲ ਜਿਹੜੇ ਰਿਪੋਰਟਡ। ਤੁਸੀਂ ਫਿਰ ਇਹ ਸੋਚ ਲਓ ਵੀ ਕਿੰਨੇ ਨਹੀਂ ਰਿਪੋਰਟ ਕਰਦੇ। ਸੋ ਤੁਸੀਂ ਆਪੇ ਸਮਝ ਸਕਦੇ ਹੋ ਵੀ ਕਿੰਨੀ ਪ੍ਰੋਬਲਮ ਹੈ। ਹੁਣ ਤੁਸੀਂ ਇੰਡੀਆ 'ਚ ਆਬਵੀਅਸਲੀ ਉਹ ਸੁਣਿਆ ਹੋਊਗਾ, ਜਿਹੜੇ ਉਹ ਪਾਕਿਸਤਾਨ 'ਚ ਕੁੜੀ, she was 7 years old. She was raped and she was thrown in a pile of garbage. That happens a lot. And she was 7, she was murdered, so that's a little bit different. But at the same time, kids that age are being abused, and it's quite prevalent. ਤੁਸੀਂ ਹਰੇਕ ਪਾਸੇ ਦੇਖ ਸਕਦੇ ਹਾਂ, ਇਟਸ ਐਨ ਇਸ਼ੂ। ਇੱਕ ਅਸੀਂ ਕਹਿੰਦੇ ਜੀ ਕਈ ਵਾਰੀ ਕਿ ਡਿਵੈਲਪਡ ਕੰਟਰੀਜ਼ ਦੇ ਵਿੱਚ ਅਤੇ ਡਿਵੈਲਪਿੰਗ ਕੰਟਰੀਜ਼ ਦੇ ਵਿੱਚ ਕੋਈ ਅੰਤਰ ਨਹੀਂ। ਹੁਣ ਖਾਸ ਤੌਰ 'ਤੇ ਕੈਨੇਡਾ ਵਿੱਚ ਵੀ ਜਦੋਂ ਸਟੈਟਿਸਟਿਕਸ ਦੇਖਦੇ ਹਾਂ, ਇਹੋ ਜਿਹੇ ਇਹ ਮੇਨ ਸਟਰੀਮ ਦੇ ਸਟੈਟਿਸਟਿਕਸ 'ਤੇ ਆਉਂਦੇ ਹੈਗੇ ਨੇ, ਆਪਣੇ ਦਾ ਮੈਨੂੰ ਪਤਾ ਨਹੀਂ, ਉਹਦੇ ਬਾਰੇ ਜੇ ਹੈਗੇ ਨੇ ਜ਼ਰੂਰ ਦੱਸੋ। ਅਤੇ ਇਟਸ ਕੁਆਇਟ ਅਲਾਰਮਿੰਗ ਹੇਅਰ ਆਲਸੋ। ਕੋਈ ਇਹ ਜਦੋਂ ਅਸੀਂ ਵੇਖਦੇ ਹਾਂ ਡਿਵੈਲਪਿੰਗ ਕੰਟਰੀਜ਼ ਨਾਲ ਕੋਈ ਪਿੱਛੇ ਨਹੀਂ ਹੈਗੇ ਅਸੀਂ। ਨਹੀਂ। ਸੋ ਇਹ ਫਿਰ ਕੀ ਹੈਗਾ? ਇਜ਼ ਇਟ ਜਸਟ ਦੈਟ ਪਰਵਰਟਨੈਸ, ਔਰ ਕੀ ਹੈ ਕੀ ਜਦੋਂ ਤੁਸੀਂ ਇਸ ਦੀ ਸਟੱਡੀ ਕਰਦੇ ਹੋ? ਵਾਟ ਆਰ ਦ ਰੀਜ਼ਨਸ ਜਿਹੜੇ ਬਾਹਰ ਆ ਰਹੇ ਹੈਗੇ ਨੇ? Reasons for ਜਿਹੜੇ like there's actual predators ਜਿਹੜੇ ਉਹ ਕੰਮ ਕਰਦੇ ਹੈ। Reasons that obviously there's so many. There's mental health issues, but jo like sexual pervertedness that ਤੁਸੀਂ ਕਿਹਾ ਜੋ ਮਰਜ਼ੀ, but that's not even it's not even something that we can fix. ਜਦੋਂ the jail ਜਾਂਦੇ, they have said that those issues they still have those issues. They go to jail, they still claim, and then they can't go into children, they aas-paas nahi ja sakte. But so we trend not to focus on them because but for safety of children, ਉਹਨਾਂ ਦੇ ਬਾਰੇ like that is our concern. ਲੋਕਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ at home, have those conversations. ਆਪਣੇ ਨਿਆਣਿਆਂ ਦੇ ਨਾਲ ਤੁਸੀਂ ਗੱਲ ਕਰੋ ਵੀ this is a good touch, bad touch, ਕੋਈ ਤੁਹਾਨੂੰ touch ਨਹੀਂ ਕਰ ਸਕਦਾ. Those conversations aren't being had. ਅਸੀਂ ਗੱਲ ਨਹੀਂ ਕਰਦੇ because a lot of times ਜੋ ਅਸੀਂ ਨਹੀਂ ਕਹਿੰਦੇ, it's almost easier. And that's not through a fault, but it's just we can't do that anymore. It's not wise.
ਐਟ ਦ ਗਵਰਨਮੈਂਟ ਲੈਵਲ ਜਦੋਂ ਅਸੀਂ ਗੱਲ ਕਰਨੇ ਆ, ਸਕੂਲ ਲੈਵਲ ਤੇ ਗੱਲ ਜਦੋਂ ਕਰਦੇ ਹਾਂ, ਕੀ ਇਹ ਚੀਜ਼ਾਂ ਉੱਥੇ ਦੱਸੀਆਂ ਜਾਂਦੀਆਂ ਨੇ ਸਕੂਲਸ ਵਗੈਰਾ ਦੇ ਵਿੱਚ ਇੱਥੇ? To be honest, ਮੈਨੂੰ ਹੁਣ ਤਾਂ ਨਹੀਂ ਮੈਨੂੰ ਪਤਾ, ਬਟ ਜਦੋਂ ਮੇਰੀ ਉਮਰ 'ਚ ਸੀ ਉਦੋਂ ਹੈਗੇ ਸੀ, ਪਰ ਉਦੋਂ almost grade 1 grade 2 'ਚ ਉਦੋਂ ਨਿਆਣਾ 6-7 years old ਹੁੰਦਾ, right? So it's almost sometimes for some kids it's already too late. ਨਿਆਣਿਆਂ ਨੂੰ ਹੋਸ਼ ਆਉਂਦਾ, they start talking around 2-3. ਜਦੋਂ ਨਾ 3-4 ਸਾਲਾਂ ਦਾ ਨਿਆਣਾ ਹੁੰਦਾ ਹੈ, you should tell them, you should talk to them. You don't have to tell them, so openly, but you can tell them ਤੁਹਾਨੂੰ ਕਿਸੇ ਨੇ ਹੱਥ ਨਹੀਂ ਲਾਉਣਾ ਚਾਹੀਦਾ, that your body is your body, private, all that part. They should talk about those things, but it's not happening enough. And the second thing is then ਜਦੋਂ ਹੁੰਦਾ ਵੀ ਹੈ, they feel such shame and such guilt, not only the victim but the family as well. So ਉਹ ਵੀ ਨਹੀਂ ਗੱਲਾਂ ਕਰਦੇ. So those things, I think if we talk about them more, then we also, ਅਸੀਂ ਜਿੱਦਾਂ ਚੁੱਪ ਰਹੀ ਜਾਂਦੇ ਆ, we're giving more benefit for the perpetrators. We're giving them more leeway. Even if you look at ਜਿੱਦਾਂ ਤੁਸੀਂ gymnastics or ਜਿਹੜਾ doctor ਸੀ, how many people did he cross? How many people do you think knew what he was doing and didn't say anything or turned a blind eye, right? So sometimes when we have that gut feeling, ਸਾਨੂੰ ਪਤਾ ਹੁੰਦਾ ਕਿ this is not right, but ਅਸੀਂ ਕੁਝ ਕਹਿੰਦੇ ਨਹੀਂ, because for whatever reason we don't want to get involved. ਅਸੀਂ ਸੋਚਦੇ ਹਾਂ ਕਿ ਕੁਝ ਕਹੂਗਾ, ਮੈਨੂੰ ਕੀ ਹੈ, ਮੈਨੂੰ Lord, right? I think ਜਦੋਂ ਉਹ feelings, you should say something. Now again, ਨਿਮੀ ਜੀ ਗੱਲ ਹੈਗੀ, you should say something. ਉਹਦੇ ਵਾਸਤੇ ਕੀ ਕਿੰਨਾ ਕੁ ਉਸਨੂੰ ਪਤਾ ਹੈ ਜਾਂ ਕਿਸ ਸਿਚੁਏਸ਼ਨ 'ਚ ਕੋਈ ਲੰਘ ਰਿਹਾ ਹੈਗਾ? ਅਗੇਨ ਦੇਰ ਆਰ ਮੈਨੀ ਕੰਸੀਡਰੇਸ਼ਨਸ ਜਿਹੜੇ ਕਿ ਲੋਕ ਉਹਨਾਂ ਕਰਕੇ ਸ਼ਾਇਦ ਬਾਹਰ ਨਹੀਂ ਆਉਂਦੇ, ਪਰ ਜਦੋਂ ਅਸੀਂ ਘਰ ਦੀ ਗੱਲ ਕਰਦੇ ਹਾਂ ਕਿ ਘਰ ਵਿੱਚ ਰਹਿ ਕੇ ਇਹ ਚੀਜ਼ਾਂ ਦੇ ਬਾਰੇ ਡਿਸਕਸ਼ਨ ਸ਼ੁਰੂ ਹੋਏ, ਇਹਦੇ ਵਾਸਤੇ ਵੀ ਇੱਕ ਤਰ੍ਹਾਂ ਦਾ ਜਿਹੜਾ ਇੱਕ ਸਟਿਗਮਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਜਾਂ ਫੋਬੀਆ ਇੱਕ ਸਾਡੇ ਵਿੱਚ ਹੈਗਾ ਹੈ, ਪ੍ਰੋਬੇਬਲੀ ਦੈਟ ਇਜ਼ ਸਟਾਪਿੰਗ ਅਸ. ਤੁਸੀਂ ਜਦੋਂ ਕੰਮ ਕਰਦੇ ਸੀ, ਵਾਟ ਡਿਡ ਯੂ ਓਬਜ਼ਰਵ? ਇਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਸਾਨੂੰ ਦੱਸੋ ਕਿ ਕੀ ਚੀਜ਼ਾਂ, ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਰੋਕ ਦਿੰਦੀਆਂ ਨੇ, ਅਤੇ ਕਿਸ ਤਰੀਕੇ ਨਾਲ ਇੱਕ ਗੱਲਬਾਤ ਦਾ ਦਾਇਰਾ ਜਿਹੜਾ ਹੈਗਾ ਉਹ ਵਧਾਇਆ ਜਾਏ, ਕਿਸ ਤਰ੍ਹਾਂ ਘਰ ਤੋਂ ਸ਼ੁਰੂ ਹੋ ਕੇ ਕਮਿਊਨਿਟੀ ਇਨਵੋਲਵ ਹੋਏ, ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵੱਡੇ ਲੈਵਲ ਦੇ ਉੱਤੇ ਵੀ ਉਹ ਲੋਕ ਜਿਨ੍ਹਾਂ ਦੇ ਉੱਤੇ ਲੋਕਾਂ ਦੀ ਨਜ਼ਰਾਂ ਹੈਗੀਆਂ ਨੇ, ਉਹ ਵੀ ਜਦੋਂ ਆ ਕੇ ਆਵਾਜ਼ ਬੁਲੰਦ ਕਰਨਗੇ, ਇਹਦਾ ਕੀ ਇੰਪੈਕਟ ਪਏਗਾ, ਇਸ ਬਾਰੇ ਚਰਚਾ ਕਰਨੀ ਇਸ ਬ੍ਰੇਕ ਤੋਂ ਬਾਅਦ. ਰੈਮੀਡੀਓਜ਼ ਐਂਡ ਕੰਪਨੀ ਦੇ 18 ਵਕੀਲ ਆਪਣੇ ਕਿੱਤੇ ਵਿੱਚ ਮਹਾਰਤ ਰੱਖਦੇ ਹਨ ਅਤੇ ਐਂਥਨੀ ਰੈਮੀਡੀਓਜ਼ ਦੇ 30 ਸਾਲ ਦੇ ਤਜਰਬੇ ਹੇਠ ਕੰਮ ਕਰਦੇ ਇਹ ਵਕੀਲ ਕਾਰਪੋਰੇਟ ਬਿਜ਼ਨਸ, ਫੈਮਿਲੀ ਲਾਅ, ਵਿਲਸ, ਏਸਟੇਟ, ਰੀਅਲ ਏਸਟੇਟ, ਬਿਜ਼ਨਸ ਮਰਜਰਸ ਅਤੇ ਐਕੁਇਜ਼ੀਸ਼ਨਸ ਬਾਰੇ ਸਹੀ ਸਲਾਹ ਦਿੰਦੇ ਹਨ. ਵੈਂਕੂਵਰ ਡਾਊਨਟਾਊਨ ਵਿੱਚ ਕਾਮਯਾਬੀ ਤੋਂ ਬਾਅਦ ਹੁਣ ਸਰੀ, ਬਰਨਬੀ ਤੇ ਰਿਚਮੰਡ ਵਿੱਚ ਵੀ ਇਹ ਸੇਵਾਵਾਂ ਦੇ ਰਹੇ ਹਨ. ਇਹਨਾਂ ਦੇ ਦਫ਼ਤਰ ਚੰਡੀਗੜ੍ਹ, ਮਨੀਲਾ ਤੇ ਸ਼ੰਘਾਈ ਵਿੱਚ ਵੀ ਹਨ. ਛੋਟਾ ਹੋਵੇ ਜਾਂ ਵੱਡਾ ਕੇਸ, ਯਾਦ ਰੱਖੋ ਰੈਮੀਡੀਓਜ਼ ਐਂਡ ਕੰਪਨੀ ਫੀਸ ਬਹੁਤ ਵਾਜਬ ਲੈਂਦੇ ਹਨ. 6046491555. ਸਵਾਗਤ ਹੈ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਸੈਕਿੰਡ ਵਿੱਚ. ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਨਿਮੀ ਚੌਹਾਨ ਜੀ ਨੇ ਗੱਲਬਾਤ ਦੱਸੀ ਸਾਨੂੰ ਕਿ ਇਹ ਬਹੁਤ ਹੀ ਗੰਭੀਰ ਮਸਲਾ ਹੈ ਅਤੇ ਇਸ ਦੇ ਉੱਤੇ ਸਾਰੀ ਕਮਿਊਨਿਟੀ ਨੂੰ ਕੁਝ ਸੋਚਣ ਲਈ ਮਜਬੂਰ ਹੋਣਾ ਪਏਗਾ. ਘਰਾਂ ਤੋਂ ਜੇਕਰ ਇਹ ਆਵਾਜ਼ ਖੜੀ ਹੋਏਗੀ ਤਾਂ ਉਸ ਤੋਂ ਬਾਅਦ ਇਹ ਫੈਲ ਸਕਦੀ ਹੈ, ਅਤੇ ਸਾਡੇ ਕਮਿਊਨਿਟੀ ਸੈਂਟਰਸ ਦੇ ਵਿੱਚ ਖਾਸ ਤੌਰ ਦੇ ਉੱਤੇ ਅਸੀਂ ਆਪਣੇ ਆਪ ਨੂੰ ਧਾਰਮਿਕ ਲੋਕ ਅਖਵਾਉਂਦੇ ਹਾਂ, ਅਤੇ ਸਾਡੇ ਸੈਂਟਰਸ ਹੈਗੇ ਨੇ ਗੁਰਦੁਆਰੇ, ਮੰਦਿਰ, ਇੱਥੇ ਵੀ ਜੇਕਰ ਇਹ ਗੱਲਾਂ ਬਾਹਰ ਆਉਣ, ਯਾਨੀ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਏ, ਤਾਂ ਸ਼ਾਇਦ ਇਸ ਦਾ ਕੁਝ ਇੰਪੈਕਟ ਪੈ ਸਕਦਾ ਹੈ. ਪਰ ਕੀ ਕਮਿਊਨਿਟੀ ਰੈਡੀ ਹੈ ਇਸ ਵਾਸਤੇ? ਕੀ ਸਾਡੇ ਕਮਿਊਨਿਟੀ ਸੈਂਟਰਸ ਅਲਾਉ ਕਰਨਗੇ ਇਹ ਸਭ ਕੁਝ? ਔਰ ਇਸ ਸੰਬੰਧ ਵਿੱਚ ਵੀ ਕੁਝ ਚਰਚਾ ਕਰਦੇ ਹਾਂ ਨਿਮੀ ਚੌਹਾਨ ਨਾਲ. ਜੀ ਨਿਮੀ ਜੀ, ਸੋ ਬ੍ਰੇਕ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ, ਅਤੇ ਹੁਣ ਸਵਾਲ ਇਹ ਖੜਾ ਹੁੰਦਾ ਹੈਗਾ ਕਿ ਇਹ ਮਸਲਾ ਐਗਜ਼ਿਸਟ ਕਰਦਾ ਹੈ. ਇੱਕ ਹੁੰਦਾ ਕੋਈ ਵੀ ਮਸਲਾ ਜਦੋਂ ਖੜਾ ਹੁੰਦਾ, ਦੈਨ ਵੀ ਸਟਾਰਟ ਥਿੰਕਿੰਗ ਅਬਾਊਟ ਇਟ, ਡਿਸਕਸਿੰਗ ਅਬਾਊਟ ਇਟ. ਫਿਰ ਡਿਸਕਸ਼ਨ ਤੋਂ ਬਾਅਦ ਅਸੀਂ ਕੋਈ ਨਾ ਕੋਈ ਸੋਲਿਊਸ਼ਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ. ਕਿਸ ਸਟੇਜ ਤੇ ਤੁਸੀਂ ਆਪਣੀ ਕਮਿਊਨਿਟੀ ਨੂੰ ਸਮਝਦੇ ਹੋ ਕਿ ਅਸੀਂ ਇਹ ਡਿਸਕਸ਼ਨ ਤੱਕ ਹੀ ਹੈਗੇ ਜਾਂ ਉਸ ਤੋਂ ਵੀ ਥੱਲੇ? ਨਹੀਂ, ਉਸ ਤੋਂ ਵੀ ਥੱਲੇ ਆ. ਕੋਈ ਡਿਸਕਸ਼ਨ ਕਰਨਾ ਨਹੀਂ ਚਾਹੁੰਦਾ. ਨੋ ਵਨ ਵਾਂਟਸ ਟੂ ਟਾਕ ਅਬਾਊਟ ਦਿਸ ਟੌਪਿਕ. ਇਹ ਟੌਪਿਕ ਹੈਗਾ ਤਾਂ ਜ਼ਿਆਦਾ ਸੈਂਸਿਟਿਵ ਹੈ, obviously, even more than domestic violence, because ਛੋਟੇ ਬੱਚਿਆਂ ਦੇ ਨਾਲ it's of sexual nature. Someone of an adult is doing something wrong to a child, so it's more sensitive than domestic violence. Just as bad, but a little bit more sensitive. ਅਸੀਂ ਗੱਲਾਂ, we're not even at the talking stage. ਅਸੀਂ face ਹੀ ਨਹੀਂ ਕਰ ਸਕਦੇ ਹਜੇ, but this is an issue in our families and in our community. ਕੋਈ ਇਹ ਨਹੀਂ ਕਹਿੰਦਾ ਪੇ yes ਪੇ ਮੇਰੇ ਘਰ ਇਹ ਹੋਇਆ ਆ. ਇੰਨਾ shame, I think, and guilt feel ਕਰਦੇ ਆ, and I understand that, first off, but I do understand.
but I'm not saying that ਤੁਸੀਂ mountains to shout karo pe ਮੇਰੇ ਨਾਲ ਹੋਇਆ ਆ, but at the same time ਤੁਸੀਂ at least ਆਪਣੇ ਨਿਆਣੇ ਨੂੰ believe them and then go get help for them and for yourself. ਆਪਣੀ family ਨੂੰ ਤੁਸੀਂ help ਕਰ ਸਕਦੇ ਆ, and ਲੋਕ ਕਰਦੇ ਨਹੀਂ, they just kind of usually sweep it under the carpet. ਤੁਸੀਂ ਕਿਸੇ ਨੂੰ ਦੱਸੀ ਨਾ, don't talk about this again. And so they'd rather ignore it. ਟੈਕਨੋਲੋਜੀ ਦਾ ਯੁੱਗ ਹੈਗਾ ਜਿੱਥੇ ਕਿ ਜੇ ਕਮਿਊਨਿਟੀ ਨਹੀਂ ਅੱਗੇ ਆ ਰਹੀ, ਕਮਿਊਨਿਟੀ ਸੈਂਟਰਸ ਨਹੀਂ ਆ ਰਹੇ ਸਾਡੇ, ਜਿਹੜੇ ਉਹ ਪਬਲਿਕ ਪਲੇਸਿਸ ਜਿੱਥੇ ਜਾ ਕੇ ਅਸੀਂ ਐਕਸਪੈਕਟ ਕਰਦੇ ਹਾਂ ਕਿ ਸਾਨੂੰ ਗਾਈਡੈਂਸ ਮਿਲੇ, ਜੇ ਉਹ ਰੋਲ ਇਹ ਨਹੀਂ ਨਿਭਾ ਰਹੇ ਤਾਂ ਫਿਰ ਕੀ ਤੁਸੀਂ ਸਮਝ ਰਹੇ ਹੋ ਕਿ ਅੱਜ ਸੋਸ਼ਲ ਮੀਡੀਆ ਉੱਤੇ ਆਪਣੀ ਕਮਿਊਨਿਟੀ ਦੇ ਵਿੱਚ ਇਹਨਾਂ ਇਸ਼ੂਜ਼ ਬਾਰੇ ਡਿਸਕਸ਼ਨ ਹੋਣੀ ਸ਼ੁਰੂ ਹੋ ਗਈ ਹੈ ਜਾਂ ਕੁਝ ਅਜੇ ਵੀ ਇੱਥੇ ਵੀ ਅਸੀਂ ਪਿੱਛੇ ਹੈਗੇ? ਨਹੀਂ, ਸੋਸ਼ਲ ਮੀਡੀਆ 'ਚ ਹਜੇ ਅਸੀਂ ਸ਼ੁਰੂ ਹੌਲੀ ਹੋ ਰਹੇ ਹਾਂ. It's not as large as the mainstream community, but there are people in the community that will post either their own story and so but it's very slow, and even the reception ਜਿਹੜੇ ਤੁਸੀਂ ਮਿਲਦੇ ਆ, it's quite minimal. ਕੋਈ they'll read it, but ਕੋਈ ਜਵਾਬ ਨਹੀਂ ਦਿੰਦਾ, ਕੋਈ ਅਗਾਰਾ ਨਹੀਂ ਦਿੰਦਾ. There's very little comment made, right? So it's still very, very sensitive, and I think it's really hard for people to face. I wish it wasn't, because it would make it would make life so much easier if we went into a society where they didn't have to feel shame, where they didn't have to feel guilty. Because ਜਦੋਂ ਅਸੀਂ counseling ਜਾਂਦੇ ਹਾਂ, ਸਾਨੂੰ ਕਹੀ ਜਾਂਦਾ ਵੀ ਤੁਹਾਡਾ ਕਸੂਰ ਨਹੀਂ ਹੈਗਾ, ਤੁਸੀਂ ਕੁਝ ਗਲਤ ਨਹੀਂ ਕੀਤਾ, don't feel shame, don't feel guilt. But ਜਦੋਂ ਅਸੀਂ ਉਸ counseling ਦੇ ਆਫਿਸ ਚੋਂ ਨਿਕਲਦੇ ਹਾਂ, ਉਹ ਸਾਨੂੰ ਫੀਲ ਹੁੰਦਾ, ਸੋਸਾਇਟੀ ਸਾਨੂੰ ਫੀਲ ਕਰਾਉਂਦੀ ਆ ਵੀ ਇਹ ਸਾਡਾ ਕਸੂਰ ਸੀ, ਅਸੀਂ ਗੱਲ ਇਹ ਨਿੱਤੇ ਨਹੀਂ ਕਰਦੀ, because obviously you don't want us to talk about it. ਨਿਆਣੇ ਤੇ ਉਹ ਗੁਜ਼ਰਦਾ ਪਏ, ਉਹ ਸੋਚਦੇ ਵੀ ਮੇਰਾ ਹੀ ਕਸੂਰ ਹੋਣਾ. That's why they don't want me to talk about it. That's why they don't want to talk about it. That's why they're not talking about it, because it's bad. So it's almost like counterproductive, right? ਤੁਸੀਂ ਇੱਕ ਪਾਸੇ counseling ਜਾਂਦੇ ਆ, ਦੂਜੇ ਪਾਸੇ ਤੁਸੀਂ ਘਰ ਆਉਂਦੇ ਆ ਜਾਂ society 'ਚ ਜਾਂਦੇ ਆ, and no one wants to talk about it. So for me it doesn't make sense. ਮੀਡੀਆ ਕਿੱਥੇ ਸਟੈਂਡ ਕਰਦਾ ਇਹਨਾਂ ਇਸ਼ੂਜ਼ ਦਾ, ਖਾਸ ਤੌਰ ਤੇ ਆਪਣਾ ਇੰਡੋ ਕੈਨੇਡੀਅਨ ਮੀਡੀਆ ਜਿਹੜਾ ਹੈਗਾ? I don't know, ਤੁਸੀਂ ਮੈਗਜ਼ੀਨਸ ਹੁਣ ਦੇਖ ਲਓ, ਕਦੀ ਸੁਣਿਆ? Me too, ਜਿਹੜੀ ਮੂਵਮੈਂਟ ਹੈ ਮੈਂ ਨਹੀਂ ਦੇਖੀ. I didn't see any coverage. We see fashion and we see cars and the same things in magazines. Newspapers, media, to be honest, ਮੈਂ ਇੰਨਾ ਦੇਖਦੀ ਵੀ ਨਹੀਂ, because of those reasons as well. So from what I see, little coverage. But ਜਿਸ ਤਰ੍ਹਾਂ ਦੀ ਸੋਸਾਇਟੀ ਦੀ ਇੱਕ ਸੋਚ ਹੈਗੀ ਜਿੱਥੇ ਕਿ ਇੱਕ ਔਰਤ ਨੂੰ ਐਜ਼ ਐਨ ਆਬਜੈਕਟ ਪੇਸ਼ ਕੀਤਾ ਜਾਂਦਾ ਹੈਗਾ, ਜਿਸ ਤਰ੍ਹਾਂ ਤੁਸੀਂ ਫੈਸ਼ਨ ਦਾ ਜ਼ਿਕਰ ਕੀਤਾ, ਜਾਂ ਹੋਰ ਅੱਜ ਦੇ ਇਸ ਯੁੱਗ ਦੇ ਵਿੱਚ sex is glorified or violence is glorified or a woman is glorified in a different nature, ਉਹਦਾ ਕੀ ਇੰਪੈਕਟ ਪੈਂਦਾ ਸੋਸਾਇਟੀ ਦੇ ਉੱਤੇ? It's the same thing, like ਜਦੋਂ ਹੁਣ women have eating disorders, they're so into being a certain way, looking a certain type, making sure they have certain bags or shoes, and none of those things are wrong. But when it's driven by a society to make sure you have these images, then it puts that pressure, whether it's on young children and as they get older. So it's a lot of pressure. ਜਿੱਥੇ ਇੱਕ ਸੈਕਸ਼ੂਅਲ ਅਸੌਲਟ ਦਾ ਮੁੱਦਾ ਇੱਕ ਬਹੁਤ ਗੰਭੀਰ ਰੂਪ ਹੈ, ਪਰ ਉਸ ਦੇ ਨਾਲ ਨਾਲ ਡੋਮੈਸਟਿਕ ਵਾਇਲੈਂਸ ਜਿਹੜਾ ਹੈਗਾ ਇਹ ਵੀ ਸਾਡੀ ਕਮਿਊਨਿਟੀ ਵਿੱਚ ਕਾਫੀ ਪ੍ਰੀਵਲੈਂਟ ਹੈਗਾ. ਇਹਦੇ ਮਤਲਬ ਕਿ ਓਵਰ ਦ ਈਅਰਸ ਤੁਸੀਂ ਦੇਖ ਰਹੇ ਹੋ ਕੋਈ ਚੇਂਜ ਮਾਈਂਡਸੈਟ ਵਿੱਚ, ਜਾਂ ਅਜੇ ਵੀ ਯੰਗਸਟਰਸ ਦੇ ਵਿੱਚ ਕੁਝ ਤੁਸੀਂ ਚੇਂਜ ਫਾਈਂਡ ਕਰ ਰਹੇ ਹੋ? ਯੰਗਸਟਰਸ ਵਿੱਚ ਯੈਸ. ਹੁਣ ਐਕਚੁਅਲੀ ਆਈ ਵਾਜ਼ ਸਰਪ੍ਰਾਈਜ਼ਡ, ਮੈਂ ਸਪੀਚ ਦਿੱਤੀ ਸੀ ਇਨ ਨਵੰਬਰ, ਤਾਂ ਉੱਥੇ ਮੈਂ ਦੇਖਿਆ, ਆਈ ਵਾਜ਼ ਅਸਟਾਊਂਡਡ ਵੀ ਉਹ 20 ਸਾਲ ਯੰਗਰ ਹੈ ਮੇਰੇ ਨਾਲੋਂ, ਐਂਡ ਉਹਨਾਂ ਦੀ ਸੋਚ ਥੋੜ੍ਹੀ ਹੁਣ ਬਦਲੀ ਹੋਈ. they're more vocal, they're more expressive. ਉਹ ਕਹਿੰਦੇ, they don't care, ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ ਵੀ ਲੋਕ ਕੀ ਕਹਿੰਦੇ, ਲੋਕ ਨਹੀਂ ਕਹਿੰਦੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ. So that's really refreshing for me to see, because ਅਸੀਂ ਜਿਹੜੇ ਜਨਰੇਸ਼ਨ ਤੇ ਪਲੇ ਆ, we're told people ਚੁੱਪ ਰਹੋ, don't say anything, and we've kind of followed. Our generations have, but ਜਿਹੜੇ younger generation, they're a little bit more open, which is nice to see, because I think they're way more receptive to change. ਐਂਡ ਅਗੇਨ ਐਲਕੋਹਲਿਜ਼ਮ ਦਾ ਤੁਸੀਂ ਜ਼ਿਕਰ ਜਿਸ ਤਰ੍ਹਾਂ ਕੀਤਾ ਸੀ ਕਿ ਇਹ ਵੀ ਇੱਕ ਬਹੁਤ ਵੱਡਾ ਸਮਾਜ ਦੇ ਵਿੱਚ ਇੱਕ ਬਹੁਤ ਵੱਡੇ ਇਸ਼ੂ ਹੈਗਾ, ਜਿਹਦੇ ਕਰਕੇ ਕਈ ਵਾਰੀ ਕਿਹਾ ਜਾਂਦਾ ਕਿ ਦਿਸ ਇਜ਼ ਜਸਟ ਦ ਫਰਸਟ ਸਟੈਪ, ਇਸ ਤੋਂ ਬਾਅਦ ਫਿਰ ਹੋਰ ਗੈਂਗਸ, ਵਾਇਲੈਂਸ ਜਾਂ ਈਵਨ ਸੈਕਸ਼ੂਅਲ ਅਸੌਲਟਸ ਵਗੈਰਾ ਇਹ ਸਾਰਾ ਕੁਝ ਹੁੰਦਾ ਹੈ. ਕੀ ਤੁਸੀਂ ਇਹ ਸਾਰਾ ਟਾਈ ਅਪ ਕਰਦੇ ਹੋ ਕਿ ਹੁਣ ਜਿਸ ਤਰ੍ਹਾਂ ਸਾਡੇ ਨੌਜਵਾਨ ਬਹੁਤ ਸਾਰੇ ਜਿਹੜੇ ਹੈਗੇ ਨੇ, ਅਗੇਨ ਬਹੁਤ ਸਾਰੇ ਦਾ ਮੇਰਾ ਮਤਲਬ ਹੈਗਾ ਕਿ ਜਿਹੜੇ
ਓਵਰ ਦ ਈਅਰਸ ਅਸੀਂ ਦੇਖਿਆ ਕਿ ਮਾਰੇ ਵੀ ਗਏ। ਉਸ ਤੋਂ ਬਾਅਦ ਰਿਪੋਰਟਸ ਜਿਹੜੀਆਂ ਆਉਂਦੀਆਂ ਨੇ ਕਿ ਇੰਡੋ ਕੈਨੇਡੀਅਨ 188 ਗੈਂਗਸ ਹੈਗੇ ਨੇ ਸਿਰਫ ਲੋਅਰ ਮੇਨਲੈਂਡ ਦੇ ਵਿੱਚ ਹੀ। ਤਾਂ ਇਹ ਜਿਹੜਾ ਸਾਡੇ ਸਮਾਜ ਦੇ ਵਿੱਚ ਇਹ ਚੀਜ਼ਾਂ ਅੱਗੇ ਆ ਰਹੀਆਂ ਨੇ, ਇਹਦਾ ਕਿਸ ਤਰੀਕੇ ਨਾਲ ਤੁਸੀਂ ਸਮਝਦੇ ਹੋ ਕਿ ਐਜ਼ ਅ ਕਮਿਊਨਿਟੀ ਅਸੀਂ ਇਹਨਾਂ ਨੂੰ ਐਡਰੈਸ ਕਰ ਸਕਦੇ ਹਾਂ? ਕੀ ਕਰਨ ਦੀ ਲੋੜ ਹੈ? ਅਤੇ ਨਾਲ ਖਾਸ ਤੌਰ ਦੇ ਉੱਤੇ ਕਿਸ ਤਰੀਕੇ ਨਾਲ, ਜੇਕਰ ਅਸੀਂ ਸਿਰਫ ਇਸ ਨੂੰ ਡਿਸਕਸ਼ਨ ਵੀ ਨਹੀਂ ਕਰਨ ਲਈ ਤਿਆਰ ਹੋਵਾਂਗੇ ਤਾਂ ਫਿਰ ਓਵਰ ਦ ਈਅਰਸ ਸਾਡਾ ਕੀ ਹਾਲ ਹੋਏਗਾ? ਇਸ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੇ ਇਸ ਬ੍ਰੇਕ ਤੋਂ ਬਾਅਦ। ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਮਾਨਸਿਕ ਤੇ ਸਰੀਰਕ ਬਿਮਾਰੀਆਂ ਵੱਧ ਰਹੀਆਂ ਹਨ, ਪਰ ਇਸ ਦਾ ਇਲਾਜ ਆਰਗੈਨਿਕ ਗਰੋਸਰ ਕੋਲ ਹੈ। ਇਹ ਉਹ ਥਾਂ ਹੈ ਜਿੱਥੋਂ ਤੁਹਾਨੂੰ ਆਰਗੈਨਿਕ ਡੇਅਰੀ, ਪ੍ਰੋਡਿਊਸ, ਗਰੋਸਰੀ, ਕਲੀਨਿੰਗ ਸਪਲਾਈਜ਼, ਬਾਡੀ ਕੇਅਰ ਆਦਿ ਦਾ ਸਮਾਨ ਬਹੁਤ ਹੀ ਵਾਜਬ ਕੀਮਤਾਂ ਤੇ ਮਿਲਦਾ ਹੈ। ਕੁਆਲੀਫਾਈਡ ਸਟਾਫ ਨਾਲ ਮਸ਼ਵਰਾ ਕਰਕੇ ਤੁਸੀਂ ਹਰ ਕਿਸਮ ਦੀ ਬਿਮਾਰੀ ਲਈ ਵਧੀਆ ਸਪਲੀਮੈਂਟਸ ਲੈ ਸਕਦੇ ਹੋ। ਅੱਜ ਹੀ ਆਓ ਅਤੇ ਇਸ ਸ਼ੋਅ ਦਾ ਹਵਾਲਾ ਦੇਣ ਤੇ ਸਪੈਸ਼ਲ ਡਿਸਕਾਊਂਟ ਪਾਓ। Hi everybody, it's our anniversary and we'd love to chat with you. Come into the store and ask us all your health questions. See you soon. ਸਵਾਗਤ ਹੈ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਸੈਗਮੈਂਟ ਵਿੱਚ। ਨਿਮੀ ਚੌਹਾਨ ਮੇਰਾ ਸਾਥ ਦੇ ਰਹੇ ਨੇ, ਜਿਹੜੇ ਕਿ ਇੱਕ ਸੋਸ਼ਲ ਵਰਕਰ ਨੇ। ਡੋਮੈਸਟਿਕ ਵਾਇਲੈਂਸ, ਸੈਕਸ਼ੂਅਲ ਅਸੌਲਟ ਅਤੇ ਹੋਰ ਜਿਹੜੀਆਂ ਚੈਲੰਜਸ ਐਜ਼ ਅ ਕਮਿਊਨਿਟੀ ਅਸੀਂ ਫੇਸ ਕਰ ਰਹੇ ਹਾਂ, ਉਸ ਦੇ ਬਾਰੇ ਡਿਸਕਸ਼ਨ ਕਰ ਰਹੇ ਹਾਂ। ਇਸ ਸੈਗਮੈਂਟ ਵਿੱਚ ਆਓ ਇਹਨਾਂ ਕੋਲ ਗੱਲਬਾਤ ਕਰਕੇ ਜਾਣਕਾਰੀ ਲੈਣੇ ਕਿ ਨੌਜਵਾਨ ਖਾਸ ਤੌਰ ਉੱਤੇ ਜਿਹੜੇ ਅੱਜ ਸਾਡੇ ਬੱਚੇ, ਕਈ ਵਾਰ ਅਸੀਂ ਸੁਣਦੇ ਹਾਂ ਕਿ ਉਹ ਗੈਂਗਸ, ਵਾਇਲੈਂਸ ਵਾਲੇ ਪਾਸੇ ਜਾ ਰਹੇ ਨੇ। ਉਸ ਪ੍ਰਤੀ ਕੀ ਕੁਝ ਕਰਨ ਦੀ ਲੋੜ ਹੈ? ਕਿਉਂਕਿ ਕੀ ਇਹ ਸਾਰੀਆਂ ਚੀਜ਼ਾਂ ਇੱਕੋ ਹੀ ਇੱਕ ਬਾਕਸ ਦਾ ਹਿੱਸਾ ਹਨ, ਜਾਂ ਇਸ ਦੇ ਵਿੱਚ ਮਾਨਸਿਕ ਤੌਰ 'ਤੇ ਕੁਝ ਹੋਰ ਸੋਚ ਹੁੰਦੀ ਹੈ ਜਿਹੜੀ ਕਿ ਵੱਖਰੇ ਵੱਖਰੇ ਕਾਰਨਾਂ ਨੂੰ ਲੀਡ ਕਰਦੀ ਹੈ? ਸੋ ਇੱਕ ਵਾਰ ਆਓ ਨਿਮੀ ਚੌਹਾਨ ਤੋਂ ਹੋਰ ਗੱਲਬਾਤ ਕਰਕੇ ਜਾਣਕਾਰੀ ਲੈਂਦੇ ਹਾਂ। ਜੀ ਨਿਮੀ ਜੀ, ਸੋ ਜਦੋਂ ਅਸੀਂ ਕਹਿੰਦੇ ਹਾਂ ਕਿ ਮੇਰਾ ਸਵਾਲ ਸੀ ਬੇਸਿਕਲੀ ਬ੍ਰੇਕ ਤੋਂ ਪਹਿਲਾਂ ਕਿ ਐਲਕੋਹਲ ਇਜ਼ ਦਾ ਫਰਸਟ ਸਟੈਪ, ਉਸ ਤੋਂ ਬਾਅਦ ਫਿਰ ਡਰੱਗਸ ਦੇ ਵਿੱਚ, ਫਿਰ ਗੈਂਗਸ, ਵਾਇਲੈਂਸ, ਅਗੇਨ ਨਾਟ ਐਵਰੀਵਨ, ਬਟ ਜਦੋਂ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਕਿ 188 ਗੈਂਗਸ ਆਰ ਆਪਰੇਟਿੰਗ ਓਵਰ ਹੇਅਰ, ਐਂਡ ਉਹਦੇ ਵਿੱਚ ਫਿਰ ਲੜਕੀਆਂ ਦੀ ਵੀ ਗੱਲ ਆ ਰਹੀ ਕਿ ਅੱਜ ਸਾਡੀਆਂ ਕੁੜੀਆਂ, ਪੰਜਾਬੀ ਕੁੜੀਆਂ ਵੀ ਗੈਂਗਸ ਜੁਆਇਨ ਕਰ ਰਹੀਆਂ ਨੇ। ਬੂਜ਼ ਐਂਡ ਡਰੱਗਸ ਇਹ ਨਾਰਮਲ ਚੀਜ਼ਾਂ ਹੋਈ ਜਾ ਰਹੀਆਂ ਹੈਗੀਆਂ ਨੇ। ਸੋ ਓਵਰਆਲ ਸੁਸਾਇਟੀ ਦੇ ਵਿੱਚ ਜਿਹੜੀ ਇਹ ਚੀਜ਼ਾਂ ਚੱਲ ਰਹੀਆਂ ਨੇ, ਆਰ ਦੀਜ਼ ਅ ਸਟੈਪਿੰਗ ਸਟੋਨਸ ਟੂਵਰਡਸ ਅਗੇਨ ਸੈਕਸ਼ੂਅਲ ਅਸੌਲਟ ਔਰ ਡੋਮੈਸਟਿਕ ਵਾਇਲੈਂਸ ਐਂਡ ਆਲ ਦੈਟ? I wouldn't say a stepping stone for sexual assault. Those sexual assault's usually more about power. So I'm not saying they won't, but it's not usually affiliated with the two. Domestic violence more so because that maybe because of the power struggles that you're trying to gain, and if there's a girl in there in the gang as well with the boy. I can't say for sure though, but sexual assault, domestic violence, those. Domestic violence is often even ਜਦੋਂ ਤੁਸੀਂ ਹੈ ਨਾ ਆਪਣੇ ਫੈਮਿਲੀ 'ਚ ਦੇਖਦੇ ਹਾਂ, it's that struggle, the self-esteem, the low self-esteem, the struggle for power, the struggle for control. But alcoholism, ਸਾਡੀ community 'ਚ ਤੁਸੀਂ ਕਹਿ ਸਕਦੇ ਆ ਪੇ it's sometimes a trigger because there's so many things, but there's in our community there's different stress, there's different levels of thoughts, ਕੰਮ ਜ਼ਿਆਦਾ, like they're always working. So when ਜਦੋਂ ਤੁਸੀਂ gangs ਸੋਚਦੇ ਆ, like, but there's a lot of broken homes, single parents or both parents but never home because they're always working. ਕੋਈ ਨਿਆਣਿਆਂ ਦੇ ਨਾਲ ਘਰ ਨਹੀਂ ਹੁੰਦਾ. They're usually working 14-15 hours a day. And I'm not saying not to work. I understand but ਤੁਸੀਂ ਕੰਮ, obviously you have to, but the thing is ਮਾਪੇ, they're earning for their children. The children bigger ਜਾਂਦੇ because ਮਾਪੇ ਘਰ ਨਹੀਂ ਕਦੇ ਹੁੰਦੇ. So there's no supervision, there's ਕੋਈ ਗੱਲਬਾਤ. They need a sense of belonging. They need to know ਪੇ ਸਾਡਾ ਵੀ ਕੋਈ ਇੱਥੇ ਦੇਖਦਾ ਹੈ, ਪੇ there's someone holding us accountable ਜਦੋਂ ਅਸੀਂ ਕੁਝ ਗਲਤ ਕਰਦੇ ਹਾਂ. Someone's there to say this is wrong. And so ਜਦੋਂ our parents, they're too busy working too much. And so the gang violence, it's almost a separate issue. I mean, alcoholism, drugs, yes, now kids are doing that. It's really easy to attain. And ਜਦੋਂ ਮਾਂ ਪਿਓ ਨਹੀਂ ਪੁੱਛਦੇ ਪਏ ਹਾਂ ਨਵੀਆਂ ਚੀਜ਼ਾਂ ਤੁਸੀਂ ਕਿੱਥੋਂ ਲੈ ਕੇ ਆਏ ਆ, often they'll be like, oh, ਮੇਰੇ friend ਨੇ ਦਿੱਤੀ. It's not a friend, it's theirs. Ask more questions. Be more involved. I think that's our problem in our community. ਅਸੀਂ ਸਵਾਲ ਨਹੀਂ ਪੁੱਛਦੇ, ਅਸੀਂ ਗੱਲਾਂ ਨਹੀਂ ਕਰਦੇ. Everything remains hidden under this nice little blanket, right? And it's nice because ਸਾਨੂੰ ਦੇਖ ਨਹੀਂ ਸਕਦੇ, so then I don't have to pretend it's an issue. I can look the other way. ਸੋ ਅੰਡਰਕਰੈਂਟਸ ਜਿਹੜੇ ਕਮਿਊਨਿਟੀ 'ਚ ਹੈਗੇ ਨੇ, ਅਸੀਂ ਉਹਨਾਂ ਪ੍ਰਤੀ ਸੁਹਿਰਦ ਨਹੀਂ ਹੈਗੇ ਅਤੇ ਉਹ ਅੰਡਰਕਰੈਂਟਸ ਹੋਰ ਸਟਰੋਂਗ ਹੁੰਦੇ ਜਾ ਰਹੇ ਨੇ। I think so.
ਸੋ ਫਾਈਨਲੀ ਇਹ ਦੱਸੋ ਕਿ ਹੁਣ ਕੀਤਾ ਕੀ ਜਾਵੇ ਐਜ਼ ਅ ਕਮਿਊਨਿਟੀ, ਐਂਡ ਜਦੋਂ ਸੈਕਸ਼ੂਅਲ ਅਸੌਲਟ ਦੀ ਅਸੀਂ ਗੱਲ ਕਰਦੇ ਹਾਂ, ਇਸ ਨੂੰ ਮੈਂਟਲ ਹੈਲਥ ਇਸ਼ੂਜ਼ ਨਾਲ ਵੀ ਹੁਣ ਡੀਲ ਕੀਤਾ ਜਾਂਦਾ ਹੈ। yeah, of ਪਰ course. ਜਦੋਂ ਹੁਣ ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ ਹੁਣ ਕੈਨੇਡਾ ਦੇ ਵਿੱਚ ਕਾਫੀ ਤਰਥੱਲੀ ਜੀ ਮਚੀ ਪਈ ਹੈ, ਮੀਡੀਆ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਜ਼ ਦੇ ਲੀਡਰਸ ਦੇ ਕੁਝ ਨਾਂ ਸਾਹਮਣੇ ਆਏ ਨੇ, ਡਾਕਟਰਸ ਦੇ ਬਾਰੇ ਗੱਲਬਾਤ ਹੋ ਰਹੀ ਹੈ, RCMP ਦਾ ਜ਼ਿਕਰ ਹੋ ਰਿਹਾ ਹੈ। ਡੂ ਯੂ ਥਿੰਕ ਜਦੋਂ ਇਹੋ ਜਿਹੇ ਮੀਡੀਆ ਦੇ ਵਿੱਚ ਇਹ ਗੱਲਾਂ ਆ ਰਹੀਆਂ ਨੇ ਤਾਂ ਇਸ ਨਾਲ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਸ਼ਾਇਦ ਕੋਈ ਠੱਲ ਪਏਗੀ, ਜਾਂ ਇਹ ਜਸਟ ਫॉर द ਟਾਈਮ ਬੀਇੰਗ ਇੱਕ ਤਰ੍ਹਾਂ ਦਾ ਰਿਪਲ ਇਫੈਕਟ ਹੋਏਗਾ, ਤੇ ਉਸ ਤੋਂ ਬਾਅਦ ਫਿਰ ਜਦ ਤੱਕ ਇਹ ਘਰੋਂ ਗੱਲਬਾਤ ਸ਼ੁਰੂ ਨਹੀਂ ਹੁੰਦੀ? The problem is be ਹੁਣ ਜਿਹੜੇ ਆਹ media ਵਿੱਚ ਹੁਣ ਬੰਦੇ ਆ ਰਹੇ ਆ, they were doing it for a long time. Right. The only problem is be ਹੁਣ like they found out now. ਜੀ This is happening to see if you walk down the street. I think every third, fourth house has either been a victim or is a perpetrator. ਰਾਈਟ So the issue is we're going to remain there. ਜੀ The thing is, from my perspective, I'm saying, if we talk about this more, then we're allowing kids to come forward and say, this has happened to me, I need help. ਰਾਈਟ That's my purpose. I'm not here to say, this is what we're going to do to Right. make this stop, because I don't have the answers for that. ਰਾਈਟ But my concern is ਜਿਹੜੇ ਨਿਆਣਿਆਂ ਨੂੰ ਇਹ ਹੁੰਦਾ ਹੈ, and then they're growing up and they're 20, 25, 30, and they've never told anyone because they feel guilty and they don't feel that they can share it with someone. That's my concern. We need to start having those conversations. ਸਾਡੀ community 'ਚ ਉਹ ਗੱਲਾਂ ਹੋਣੀਆਂ ਚਾਹੀਦੀਆਂ ਆ. It's nice, I mean, it's not nice, but it's good that these things are coming up, because ਹੁਣ ਲੋਕੀ ਸੋਚਦੇ ਪਏ, ਆਹ ਬੰਦਾ in our community, ਅਸੀਂ ਜਦੋਂ educated ਬੰਦਾ ਦੇਖਦੇ ਹਾਂ, ਅਸੀਂ ਨਹੀਂ ਸੋਚਦੇ ਪਏ ਉਹ ਕੁਛ ਗਲਤ ਕਰ ਸਕਦਾ ਆ। ਅਸੀਂ ਹਮੇਸ਼ਾ ਉਹੀ ਸੋਚਦੇ ਹਾਂ ਜਿਹੜਾ ਸ਼ਰਾਬੀ ਹੁੰਦਾ ਜਾਂ ਅਨਪੜ੍ਹ ਹੁੰਦਾ ਉਹੀ ਕਰੇਗਾ। That's not the case. ਹਰੇਕ ਬੰਦਾ ਕਰ ਸਕਦਾ ਹੈ। A judge, a lawyer, a doctor, the person who's on the street begging for money. There's no difference between these people. Nothing. So that's the difference, is ਜਿਹੜਾ ਅਸੀਂ stigma ਦੇ ਨਾਲ ਦੇਖਦੇ ਹਾਂ ਲੋਕਾਂ ਨੂੰ, that needs to stop. ਓਕੇ, ਐਂਡ ਕਨਵਰਸੇਸ਼ਨ ਜਿਹੜੀ ਉਹ ਸਟਾਰਟ ਹੋਵੇ, Start having a conversation. ਬੱਚਿਆਂ ਨੂੰ ਇਨਵੋਲਵ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਬਾਹਰ ਲੁਕੋ ਨਾ, don't hide things. Start talking about them, start being more open with your kids. ਤੁਸੀਂ ਹੈਰਾਨ ਹੋਗੇ ਵੀ ਨਿਆਣੇ ਕਿੰਨੇ ਇੰਟੈਲੀਜੈਂਟ ਹੈ। ਅਸੀਂ often we don't give them enough credit. ਰਾਈਟ, ਐਂਡ ਅਗੇਨ ਔਨ ਯੋਰ ਪਾਰਟ, ਤੁਸੀਂ ਐਜ਼ ਅ ਕਮਿਊਨਿਟੀ ਵਰਕਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਜਾਗਰਤੀ ਲਿਆਉਣ ਵਾਸਤੇ ਸਾਡੇ ਕਮਿਊਨਿਟੀ ਦੇ ਵਿੱਚ ਕੋਈ ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਕੋਈ ਪਲੇ ਜਾਂ ਕੋਈ ਹੋਰ ਸਟੇਜ ਵਗੈਰਾ ਸ਼ੋਅ ਵਗੈਰਾ ਕਰਨ ਜਾ ਰਹੇ ਹੋ? ਹਾਂਜੀ, we're doing a play ਦਾ ਨਾਂ ਹੈਗਾ ਮੈਲੇ ਹੱਥ। ਓਕੇ, ਉਹਨਾਂ ਨੇ ਲਿਖਿਆ ਹੈਗਾ ਅਜਮੇਰ ਰੋਡੇ ਨੇ। ਡਾਇਰੈਕਟਰ ਹੈਗਾ ਗੁਰਦੀਪ ਭੁੱਲਰ ਜੀ, ਜਿਹੜੇ ਭੁੱਲਰ ਆਰਟਸ ਅਕੈਡਮੀ ਦੇ। ਸੋ ਉਹਨਾਂ ਨੇ ਪਲੇ ਲਿਖਿਆ ਤੇ ਡਾਇਰੈਕਟ ਕੀਤਾ। ਸੋ ਉਹ ਚਾਈਲਡਹੁੱਡ ਸੈਕਸ਼ੂਅਲ ਅਬਿਊਜ਼ 'ਤੇ ਹੋਊਗਾ March 10th at the Surrey Arts Centre. ਓਕੇ, that we're hoping that ਇਸ issue ਦਾ ਥੋੜਾ conversation at least ਸ਼ੁਰੂ ਹੋਊਗੀ। ਰਾਈਟ, ਸੋ ਦਿਸ ਇਜ਼ ਦ ਫਰਸਟ ਸਟੈਪ ਜਿਹਨੂੰ ਕਿਹਾ ਜਾ ਸਕਦਾ ਹੈ ਕਿ ਬਈ ਇਹਨਾਂ ਇਸ਼ੂਜ਼ ਉੱਤੇ ਡਿਸਕਸ਼ਨ ਕਰਕੇ ਲੋਕਾਂ ਨੂੰ ਦੱਸਿਆ ਜਾਏ ਕਿ ਕੀ ਹੈ ਹੋ ਰਿਹਾ ਹੈ। ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਏ, ਇਸ ਪਲੇ ਬਾਰੇ ਕੋਈ ਟਿਕਟਸ ਵਗੈਰਾ ਦਾ, ਉਹ ਕਿੱਥੋਂ ਇਨਫੋਰਮੇਸ਼ਨ ਮਿਲ ਸਕਦੀ ਹੈ? Surrey Arts Centre ਦੇ ਵੈਬਸਾਈਟ 'ਤੇ ਹੋ ਸਕਦਾ। ਤੁਸੀਂ community ਹਜੇ ਅਸੀਂ ਪੋਸਟਰ ਨੈਕਸਟ ਵੀਕਐਂਡ I think ਹੋ ਗਏ, ਸੋ ਅਰਾਊਂਡ ਦ ਕਮਿਊਨਿਟੀ ਤੁਸੀਂ ਦੇਖ ਲਿਓ ਹੋ ਗਏ। ਰਾਈਟ, ਸੋ ਸਰੀ ਆਰਟ ਸੈਂਟਰ ਦੇ ਵਿੱਚ ਜਿਹੜੀ ਵੈਬਸਾਈਟ ਉੱਥੇ ਜਾ ਕੇ ਹਾਂਜੀ ਸਾਰੀ ਟਿਕਟਸ ਵਗੈਰਾ ਦੀ ਇਨਫੋਰਮੇਸ਼ਨ ਲਈ ਜਾ ਸਕਦੀ ਹੈ। Great. It was a pleasure talking to you, Nimmi ji. Thank you for coming forward and discussing about those issues which really matter to us. ਜਿੱਥੇ ਸਾਨੂੰ as a community ਸੋਚਣ ਲਈ ਮਜਬੂਰ ਹੋਣਾ ਚਾਹੀਦਾ ਹੈ ਤੇ ਜ਼ਰੂਰ ਕੁਝ ਕਰਨਾ ਚਾਹੀਦਾ। Thank you. Thank you so much.